ਤੇ ਆਓ ਹੁਣ ਇਸ ਮੁਕਾਬਲੇ ਦਾ ਅਗਲਾ ਪੱਖ ਦੇਖਦੇ ਹਾਂ। ਅਗਲੇ ਪੱਖ ਤੋਂ ਮੇਰਾ ਮਤਲਬ ਪਤਾ ਕੀ ਆ ਕਿ ਲਕਸ ਔਰਕਿਡ ਮਿਸ ਵਰਲਡ ਪੰਜਾਬਣ 2004 ਦੇ ਸੈਮੀ ਫਾਈਨਲ ਦਾ ਅਗਲਾ ਦੌਰ ਤੇ ਇਸ ਦੌਰ ਵਿੱਚ ਇਹਨਾਂ ਮੁਟਿਆਰਾਂ ਨੇ ਆਪਣੇ ਅੰਦਰ ਦੀ ਕਲਾ ਤੁਹਾਨੂੰ ਦਿਖਾਉਣੀ ਹੈ। ਕੋਈ ਕਵਿਤਾ ਸੁਣਾਊ, ਕੋਈ ਗੀਤ, ਕੋਈ ਗਜ਼ਲ, ਕੋਈ ਚੁਟਕਲਾ ਜਾਂ ਕਿਸੇ ਨਾ ਕਿਸੇ ਹੋਰ ਰੂਪ ਵਿੱਚ ਆਪਣੇ ਅੰਦਰ ਦੀ ਕਲਾ ਤੁਹਾਡੇ ਸਾਹਮਣੇ ਜ਼ਾਹਰ ਕਰਨਗੀਆਂ ਤੇ ਸਾਡੇ ਨਿਰਣਾਇਕ ਬੈਠੇ ਆ ਇਹਨਾਂ ਦੇ ਨੰਬਰ ਲਾਉਣਗੇ ਤੇ ਆਓ ਦੇਖਦੇ ਹਾਂ ਇਹਨਾਂ ਮੁਟਿਆਰਾਂ ਦਾ ਇਹ ਦੌਰ, ਇਹਨਾਂ ਦੇ ਅੰਦਰਲੀ ਕਲਾ, ਇਹਨਾਂ ਦੇ ਅੰਦਰਲੀ ਪ੍ਰਤਿਭਾ। ਪੰਜਾਬ ਵਗਦੇ ਦਰਿਆਵਾਂ ਦੀ ਧਰਤੀ ਤੇ ਇਸਦੀ ਕੁੰਜਲ ਮੈਂ ਆਰਤੀ ਪ੍ਰਾਸ਼ਰ, ਸਤਿ ਸ਼੍ਰੀ ਅਕਾਲ। ਮੇਰੀ ਇਹ ਕਵਿਤਾ ਹੈ ਜਿਸ ਦੀ ਨਾਇਕਾ ਅੱਜ ਦੇ ਮਰਦ ਪ੍ਰਧਾਨ ਸਮਾਜ ਦੀ ਗੁਲਾਮੀ ਚੱਲਦੇ ਹੋਏ ਕੀ ਕਹਿ ਰਹੀ ਹੈ। ਕਿਤੇ ਜੰਮਣੋਂ ਪਹਿਲਾਂ ਮਾਰ ਦਿੰਦੇ, ਕਿਤੇ ਵਿੱਚ ਤੰਦੂਰਾਂ ਸਾੜ ਦਿੰਦੇ, ਹੰਝੂਆਂ ਦੇ ਹੜ੍ਹ ਵਿੱਚ ਰੋੜ ਦਿੰਦੇ, ਮੈਨੂੰ ਖੇਡ ਖੇਡ ਕੇ ਤੋੜ ਦਿੰਦੇ, ਕਿਉਂਕਿ ਮੈਂ ਇੱਕ ਔਰਤ ਹਾਂ। ਮੈਂ ਜੰਮੀ ਘਰ ਵਿੱਚ ਸੋਕ ਪਿਆ, ਮੈਨੂੰ ਸਭ ਨੇ ਚੰਦਰਾ ਰੋਕ ਕਿਹਾ, ਬੇਭਾਗ ਕਿਹਾ ਜਦ ਸਾਰਿਆਂ ਨੇ, ਮੇਰਾ ਸੀਨਾ ਸੀ ਉਦੋਂ ਚੀਰ ਹੋਇਆ, ਮੈਨੂੰ ਭਾਗਾਂ ਵਾਲੀ ਕਹਿਣ ਲੱਗੇ ਜਦ ਮੇਰੇ ਪਿੱਛੋਂ ਵੀਰ ਹੋਇਆ। ਸਕੂਲ ਵੀਰੇ ਨੂੰ ਛੱਡ ਕੇ ਆਉਂਦੇ ਤੇ ਮੈਂ ਪੈਦਲ ਹੀ ਜਾਂਦੀ ਸੀ, ਵੀਰੇ ਨੂੰ ਦੁੱਧ ਘਿਓ ਦਿੰਦੇ ਸੀ ਤੇ ਮੈਂ ਰੁੱਖੀ ਮਿੱਸੀ ਖਾਂਦੀ ਸੀ। ਵੀਰੇ ਨੂੰ ਲਾਡ ਲਡਾਉਂਦੇ ਸੀ ਤੇ ਮੈਂ ਇਹ ਨਹੀਂ ਕਹਿੰਦੀ ਵੀਰੇ ਨੂੰ ਕਿ ਉਹ ਜ਼ਿਆਦਾ ਲਾਡ ਲਡਾਉਂਦੇ ਸੀ, ਪਰ ਇੱਕੋ ਬਾਗ ਦੇ ਬੂਟਿਆਂ ਨੂੰ ਪਾਣੀ ਕਿਉਂ ਵੱਧ ਘੱਟ ਪਾਉਂਦੇ ਸੀ। ਹੋਈ ਜਵਾਨ ਤਾਂ ਹਰ ਪਾਸੇ ਸ਼ੱਕ ਦੀਆਂ ਵਾਵਾਂ ਵਗ ਗਈਆਂ, ਮੇਰੇ ਤੁਰਨ ਵੇਖਣ ਬੋਲਣ 'ਤੇ ਵੀ ਖਿੰਨੀਆਂ ਹੀ ਰੋਕਾਂ ਲੱਗ ਗਈਆਂ। ਨਫ਼ਰਤ ਭਰੇ ਮਾਹੌਲ ਤੋਂ ਦੂਰ ਮੈਂ ਪਿਆਰ ਦਾ ਤਾਣਾ ਬੁਣਿਆ ਸੀ, ਸਮੇਂ ਦੇ ਸਹਿਮ ਤੋਂ ਸਹਿਮੀ ਨੇ ਮੈਂ ਦਿਲ ਦਾ ਜਾਨੀ ਚੁਣਿਆ ਸੀ, ਪਰ ਪੈਸੇ ਦੇ ਲਾਲਚ ਨੇ ਮੇਰੇ ਪਿਆਰ ਦਾ ਬਾਗ ਉਜਾੜ ਦਿੱਤਾ, ਘਰ ਖੂਨ ਮੇਰੇ ਅਰਮਾਨਾਂ ਦਾ ਮੈਨੂੰ ਕੈਦ ਦੀ ਡੋਲੀ ਚਾੜ ਦਿੱਤਾ। ਮੈਂ ਚੁੱਪ ਕਰਕੇ ਬਹਿ ਗਈ ਸੀ ਕਿਉਂਕਿ ਮੈਂ ਇੱਕ ਔਰਤ ਸੀ। ਜੋੜੀਆਂ ਜਗ ਥੋੜੀਆਂ ਵਾਲੀ ਗੱਲ ਮੇਰੇ 'ਤੇ ਢੁੱਕਦੀ ਸੀ, ਇਹੀ ਸੋਚ ਕੇ ਧਾਰ ਪਾਣੀ ਦੀ ਨੈਣਾ ਚੋਣਾ ਰੁਕਦੀ ਸੀ। ਡਿੱਗਦੀ ਟਹਿੰਦੀ ਮਾਂ ਵੀ ਬਣ ਗਈ, ਪਰ ਦਿਲ ਦੀ ਰੀਝ ਅਧੂਰੀ ਸੀ, ਮੈਨੂੰ ਮੌਤ ਤਾਂ ਕਰਦੀ ਆ ਗਈ ਸੀ, ਜਿਉਣਾ ਤਾਂ ਇੱਕ ਮਜਬੂਰੀ। ਸਤਿ ਸ਼੍ਰੀ ਅਕਾਲ।